और इसके आगे और बयासी वाली करती प्लेट तैयार है वो आया सी लैंड वास्ते तो तू दे देनी सी अगे गए कि चल ठीक है तेन छापर च पा दे हाथ साफ रखे कर नाले हाँ तो गल सुन वो अपना नहीं हवालदार जवेद और ये दो प्लेटा पहुँचा दी आओ तो और भाज के लिए पैसे दे दौ हाँ हर बारी नहीं कम चलना हों हो किस टाइम देते हाँ अभी कोई ना कोई लैक खाने उन्होंने कहना कोई पिछले पैसे भी रेंदे थोड़े को आ दो प्लेटा के पैसे भी दे दौ हाँ आ जाओ आज भाजी आ जाओ और आ जाओ मेरी जान आ जाओ हाँ जी हाँ जी आ जाओ आ जाओ आ जाओ सलाम वालेकुम भाजी जी वालेकुम सलाम भाजी प्लेट तैयार कर आ जाओ उड़ा हाँ जी हाँ जी कि तैयार करनी चौलों वाली भाजी ए नंबर प्लेट ही तैयार करवानी मैं गड्डी थी कर मैं घर सारे पतीले से बैठा वेख लिया ए किन्ना दी भाजी ए 800 रुपये भाई ए 12 ए 15 जी अच्छा ए 15 भाई 15 वाली क्यों महंगी है आ वेख ला तैनूं नहीं पता लगन डया क्यों महंगी है हाँ बिल्कुल सही है ए जरा इंबॉस हुई है इसलिए महंगी है इसलिए ਇਹ ਲੋਕਲ ਜੀ ਤਿਆਰ ਹੋਈ ਆ ਹਾਂ ਨਹੀਂ ਤੁਸੀਂ ਉਹ ਲੈ ਲਓ ਇੰਬੋਸ ਵਾਲੀ ਲੈ ਲਓ ਇੰਬੋਸ ਵਾਲੀ ਲੈ ਲਈ ਹਾਂਜੀ ਤਾਂ ਇੰਬੋਸ ਵਾਲੀ ਦਾ ਜਿਹੜਾ ਫਾਇਦਾ ਵੀ ਆ ਇਹਦੇ ਬੜੇ ਫਾਇਦੇ ਨੇ ਭਾਜੀ ਤੁਸੀਂ ਉਹ ਵਿਖਿਆ ਨਹੀਂ ਹੈਗਾ ਹੱਥ 'ਚ ਫੜਿਆ ਪਤਾ ਲੱਗ ਜਾਂਦਾ ਹੈ ਆ ਫਿਕਰ ਨਾ ਇਹਨੂੰ ਵੀ ਵੇਖ ਲਓ ਤੇ ਬਾਰਿਸ਼ ਬੁਰਿਸ਼ ਅਸਰ ਤਾਂ ਨਹੀਂ ਕਰੇਗੀ ਕੋਈ ਬਾਰਿਸ਼ ਨੇ ਤਾਂ ਕਲਰ ਕੋਈ ਬਾਰਿਸ਼ ਉਹ ਮੈਂ ਸੀ ਇੱਥੇ ਤਾਰ ਲਾ ਦੇਣੀ ਹੁੰਦੀ ਹੈ ਬਾਰਿਸ਼ ਜਿਹੜਾ ਕਲਰ ਕਿੱਦਾਂ ਉਤਰ ਜਾਵੇ ਪੱਕੇ ਕਲਰ ਹੁੰਦੇ ਭਾਜੀ ਤੇ ਹਾਰਨ ਵੀ ਆਪਣੇ ਕੋ ਆ ਹਾਰਨ ਵੀ ਹੈ ਹਾਰਨ ਕਿੰਨਾ ਦਾ ਦੇ ਰਹੇ ਭਾਜੀ 1300 ਰੁਪਏ ਦਾ 1300 ਦਾ ਕੋ ਰਾਤ ਰੂਤ ਹੋ ਜਾਏਗੀ ਹਾਰਨ ਤੂੰ ਪੈ ਲੈ ਜਾ ਫਿਰ ਪੈਸੇ ਫੇਰ ਦੇ ਦੀ ਨਹੀਂ ਨਹੀਂ ਮੈਂ ਇਹ ਨਹੀਂ ਕਹਿ ਰਿਹਾ ਮੈਂ ਰਾਤ ਦਾ ਕਹਿ ਰਿਹਾ ਵੀ ਚਲ ਰਾਤ ਭਾਜੀ ਕੀ ਕਰੀ 1300 ਵੀ ਤੁਹਾਨੂੰ ਕੀ ਰਾਤ ਕਰਦੀ ਹੈ 50 ਰੁਪਏ ਘੱਟ ਦੇ ਦੀ ਹੋਰ ਤੇ ਕੀ ਕਰਨਾ ਨਹੀਂ ਭਾਜੀ ਇੰਨਾ ਕਿ ਤਾਂ ਗਾਹਕ ਦਾ ਹੱਕ ਬਣਦਾ ਨਾ ਬੰਦਾ ਇੰਨਾ ਹੱਕ ਪੈਦਾ ਹੈਰਾਨ ਆ ਭਾਜੀ ਪਹਿਲਾਂ ਵੀ ਇੱਕ ਬੰਦਾ ਦਿਮਾਗ ਖਾਂਦਾ ਗਿਆ ਵੀ ਗੱਡੀ ਤੁਸੀਂ ਲੈ ਲੈਂਦੇ ਆ 22 ਲੱਖ ਰੁਪਏ ਦੀ ਪਲੇਟ ਤੋਂ ਤੁਸੀਂ ਰੌਲਾ ਪਾ ਲੈਂਦੇ ਆ ਭਾਜੀ ਬੱਚਤ ਹਰ ਬੰਦਾ ਚਾਹ ਰਿਹਾ ਵੀ ਬੱਚਤ ਹੋਵੇ ਬੱਚਤ ਇੰਨੀ ਹੋਣੀ ਜਿਹੜੇ ਉਹਨੂੰ ਚੋਂ ਬੱਚਤ ਕਰਨੀ ਚਾਹੀਦੀ ਜਿਹੜੀ 24 ਲੱਖ ਦੀ ਲੈ ਕੇ ਆਏ ਹੋ ਉਹ ਚੋਂ ਬੱਚਤ ਕਰੋ ਆ 1500 ਰੁਪਏ ਚ ਬੱਚਤ ਕਰਨੀ ਤੁਸੀਂ ਇਹ ਹੁਣ ਵੀ ਜੇ ਉੱਥੋਂ ਮਹਿੰਗੀ ਲੈ ਲਈ ਤੇ ਤੁਹਾਡੇ ਤੋਂ ਵੀ ਮਹਿੰਗੀ ਬਣਵਾ ਲਈ ਮਹਿੰਗੀ ਤੁਸੀਂ ਮੇਰਾ ਮਤਲਬ ਕਿੱਥੇ 1500 ਕਿੱਥੇ 24 ਲੱਖ ਉੱਥੇ ਤੁਸੀਂ ਬੋਲੇ ਲਈ ਹੁਣੇ ਅੱਛਾ ਇਹ ਤੋਂ ਇਲਾਵਾ ਕਿਹੜਾ ਕਿਹੜਾ ਮਟੀਰੀਅਲ ਹੁੰਦਾ ਆਪਣੇ ਇਹ ਤੋਂ ਇਲਾਵਾ ਭਾਜੀ ਹਰ ਤਰ੍ਹਾਂ ਦੀ ਹੈ ਲੇਕਿਨ ਪੈਸੇ ਮੁਖਤਲਿਫ ਆ ਤੇ ਪਲਾਸਟ ਓਏ ਆ 82 ਵਾਲੀ ਦਿਖਾ ਓਏ ਹੋਰ ਮੁੰਡੇ हाँ वेरी गुड भाजी दे लो भाजी ये तो जिन्ना गुड़ पौड़ा सियाने कहते उन्ना मिठा होना मैं कहता इतने भाजी के दलिया पकाने पे गुड़ दलिया वाला हिसाब नहीं जिन्हें तुम पैसे देने या चीज थोड़ी चंगी तुम्हें मिलनी है कि नहीं तैयार करोगे ये ऊपर नंबर उपरे है कि नहीं तेरे को ये 2500 रुपए दी 2500 दी हाँ जी यार तुम मार्केट में महंगा नहीं दे रहे यार अभी मार्केट वालों भाजी साढ़ा सस्ता ही होएगा नाल प्लेट वाले वेखो बैठे है नहीं मैं तीन तीन दिन का टाइम देने सानू पता ही चार मुंडे में रखे किदा काम कर रहे हैं मुंडे तुसी रखे मेरे मुंडे छे रख लो मैं कहना रोटी खा रही हां भाजी ये नहीं गल है कि मुंडे दा हाथ देखो साफ तुसी देखो रसीद रा ते मुंडे दा हाथ कदा साफ देखो आ मुंडा तेरा हाथ साफ है भाजी काम च लगा आया इसे हाथ ना तन्नू बुरकी लवावे तेरे मुंह चो गिरक नहीं जाणी गिरक लवावे मैं मस्त हां यार ते तुसी कहना हाथ साफ लाला सिड़दा है मैं आप लावा के बुरकी ते मेनू अल्लाह ने हाथ नहीं दित्ते अच्छा ये टोटल ग्रीन जड़ी सरकारी नंबर प्लेट वो भी बना देने वो भी बना दी है वो देखो पैसे काटे वादे के पूरे यही रेट भाजी की काटा वादा की कर लीजिए तनु तनु के 50 रुपए काट देना और काटा वादा की कर लीजिए बुलदा गलत गल करी जान रहे आ बड़ी छोटी बनाई है ना सिर्फ उन्होंने ये कद ली से दंदे नजर आ गए तेन ये कदी है ये कितने पैसे है ये भाजी मोटरसाइकिल दी है अच्छा अच्छा मोटरसाइकिल 600 रुपए दे देना भाई ਤੁਹਾਡਾ ਰੇਟ ਵਧੀ ਜਾ ਰਿਹਾ ਆ ਯਾਰ 600 ਰੁਪਏ ਦੀ ਹੈ ਭਾਈ ਇਹ ਓਏ ਮਹੀਨਾ ਪਹਿਲੇ ਲਵਾਈ ਤਾਂ 150 ਦੀ ਸੀ ਤੇ ਤੂੰ ਉਦੋਂ ਲਵਾ ਲੈਣੀ ਸੀ ਜਦੋਂ ਜ਼ਰੂਰਤ ਪੈਣੀ ਉਦੋਂ ਹੀ ਲਾਉਣੀ ਆ ਤੂੰ ਓਏ ਫੜ ਲਾ ਭਰਾਵਾ ਉਹ ਜਿਹੜੀਆਂ ਪਿੱਛੇ ਦੁਕਾਨ 'ਚ ਲੱਗੀਆਂ ਉਹ ਵੀ ਆਪਣੀਆਂ ਹੀ ਆ ਸਾਰੀਆਂ ਆਪਣੀਆਂ ਹੀ ਆ ਭਾਜੀ ਗਲੀ ਲੱਗਦੀ ਆ ਦੁਕਾਨ ਤਾਂ ਬੰਦ ਆ ਜ਼ਾਹਰ ਮੇਰੀ ਦੁਕਾਨ ਆ ਇਹ ਮੈਂ ਕਿਹਾ ਮੈਂ ਪੁੱਛ ਲਈ ਲੱਗਦੀ ਆ ਕਿ ਨਿਆਣੇ ਆ ਗਏ ਆ ਸਾਈਕਲ ਵਾਲੇ ਜਾਣ ਡਏ ਆ
ਬੰਦ ਹੈ ਦੁਕਾਨ ਮੇਰੀ ਦੁਕਾਨ ਹੋਣੀ ਹੈ ਦਾਹਰ ਉਹ ਤੁਸੀਂ ਹਿੱਲਣ ਨਹੀਂ ਨਾ ਮੈਂ ਕਿਹਾ ਸ਼ਾਇਦ ਤੁਸੀਂ ਕੌਣ ਕਰ ਰਹੇ ਮੇਰੇ ਕੋ ਕੀ ਕਰਾਉਣਾ ਹਲਾ ਕੇ ਤੁਸੀਂ ਚਲੋ ਕੋਈ ਨਹੀਂ ਜਿਹੜੀ ਚੀਜ਼ ਚੰਗੀ ਲੱਗਦੀ ਹੈ ਪਲੇਟ ਦੱਸ ਦਿਓ ਉਹਦੇ ਨਾਲ ਦੀ ਬਣਾ ਦਿੰਦੇ ਵੀ ਮੈਨੂੰ ਹਲਾ ਕੇ ਤੁਸੀਂ ਜਗਾ ਕੇ ਜਿਹੜਾ ਪੈਸੇ ਰੱਖੇ ਆ ਪਲੇਟ ਕਿੰਨੇ ਦੀ ਹੈ ਓਏ ਭਾਜੀ ਸੈਂਪਲ ਤਿਆਰ ਕੀਤਾ ਆ ਕੀ ਜੁੱਤੀਆਂ ਬਣਾਈਆਂ ਆ ਕਾਹਦਾ ਸੈਂਪਲ ਕਰ ਰਹੇ ਇਹਦੇ ਨਾਲ ਦੀ ਬਣਾ ਕੇ ਦੇਈਦੀ ਆ ਜਦੋਂ ਤੁਸੀਂ ਕਹਿਣਾ ਨਾ ਤੁਹਾਨੂੰ ਇਹਦੇ ਨਾਲ ਦੀ ਤਿਆਰ ਕਰ ਦੇਣੀ ਅੱਛਾ ਅੱਛਾ ਇਹ ਜਿਹੜੀ ਇਹ ਵੀ ਅੱਛੀ ਤਿਆਰ ਹੋਈ ਹਾਂ ਇਹ ਵੀ ਅੱਛੀ ਹੈ ਇਹ ਵੀ ਅੱਛੀ ਹੈ ਹਾਂਜੀ ਵੈਸੇ ਭਾਜੀ ਆ ਵੀ ਅੱਛੀ ਹੈ ਇਹਦਾ ਵਜ਼ਨ ਵੀ ਠੀਕ ਆ ਮਜ਼ਬੂਤ ਆ ਅੱਛੀਆਂ ਆ ਕਿਤੇ ਬਾਹਰ ਉੱਥੇ ਚੁੱਕ ਚੁੱਕ ਲਿਆਉਣ ਨੇ ਆ ਅੱਛੀਆਂ ਦੇ ਅੰਦਰ ਪਈਆਂ ਹਾਂ ਨਹੀਂ ਇਹਦੀ ਓਏ ਇਸ਼ਤਿਆਕ ਹੈ ਆ ਪਲੇਟ ਆਪ ਦਿਖਾ ਭਾਜੀ ਨੂੰ ਆ ਦਿਖਾਓ ਜੀ ਇਸ਼ਤਿਆਕ ਸਾਹਿਬ ਹੈ ਗੱਲਾਂ ਘੱਟ ਕਰਨੀ ਹੈ ਵੱਧ ਕਰਨੀਆਂ ਹੁੰਦੀਆਂ ਪਲੇਟ ਇੱਕ ਲੈਣੀ ਹੈ ਵੀ ਜਿਹੜੀ ਲੈਣੀ ਹੈ ਦੱਸ ਭਾਜੀ ਆ ਇਸ਼ਤਿਆਕ ਨੇ ਦਿਖਾਈ ਹੈ ਆਹੋ ਦੇਖ ਲਓ ਜਿਹੜੀ ਤੂੰ ਚੱਲ ਚਾਹੀਦੀ ਆਹੋ ਐ ਲੇਕਿਨ ਇਹ ਤਾਂ ਥੋੜਾ ਜਿਹਾ ਮਟੀਰੀਅਲ ਹਲਕਾ ਲੱਗਦਾ ਮੈਨੂੰ ਮਟੀਰੀਅਲ ਭਾਜੀ ਇੱਥੇ ਕਿਹੜਾ ਚਾਰ ਥੱਲੇ ਲੱਗੇ ਸੀਮੈਂਟ ਦੇ ਆ ਮੈਨੂੰ ਦੱਸ ਦੇ ਮਟੀਰੀਅਲ ਇੱਥੇ ਕੀ ਲੱਗਾ ਹੈ ਨਹੀਂ ਮੈਂ ਇਹ ਦੇਖੋ ਨਾ ਐਸੀ ਗੱਲ ਕਰੀ ਐ ਦੇਖੋ ਇਹ ਕੋ ਮਟੀਰੀਅਲ ਹਲਕਾ ਲੱਗਦਾ ਹਾਂ ਇਹ ਕੀ ਕੀ ਮਤਲਬ ਐਦਾਂ ਚੈੱਕ ਕਰੀ ਦਾ ਮੈਂ ਹੋਰ ਦੇਖ ਲੈਣਾ ਕੋਈ ਇਸ਼ਤਿਆਕ ਹੋਰ ਦਾ ਭਾਈ ਚੱਦਰ ਵੇਖੀ ਸੀ ਹੁੰਦੀ ਆ ਭਾਰੀ ਆ ਚੱਦਰ ਮੈਂ ਕੀ ਨਹੀਂ ਚੱਦਰ ਮੈਂ ਕਿਹੜਾ ਉੱਤੇ ਲੈਣੀ ਆ ਓ ਉੱਤੇ ਲਾ ਲਈ ਆ ਉੱਤੇ ਲੈਣ ਵਾਲੀ ਹੁੰਦੀ ਆ ਇਹ ਚੱਦਰ ਕਾਪੀ ਕਹਿੰਦੇ ਚੱਦਰ ਲੋਹੇ ਦੀ ਚੱਦਰ ਦਾ ਹੁੰਦਾ ਇਹ ਲੋਹੇ ਦੀ ਚੱਦਰ ਇਹ ਦੇਖੋ ਜਰਾ ਇਹਦੇ ਨਾਲ ਦੀ ਚੱਦਰ ਪਈ ਆ ਆ ਜੋ ਤੂੰ ਪਿੰਡੀ ਜਾਣਾ ਲੈ ਕੇ ਆਪੇ ਤੈਨੂੰ ਸਰਦੀ ਲੱਗਣੀ ਤੂੰ ਪਿੰਡੀ ਲੈ ਕੇ ਜਾਣਾ ਨਾਲੇ ਆਪੇ ਕਹਿੰਦਾ ਲੋਹੇ ਦੀ ਚੱਦਰ ਹੁੰਦੀ ਆ ਲੋਹੇ ਦੀ ਚੱਦਰ ਤੇ ਲਿਖਿਆ ਜਾਂਦਾ ਇਸ਼ਤਿਆਕ ਹੋਰ ਦਿਖਾ ਯਾਰ ਹੋਰ ਦਿਖਾ ਆ ਕੀ ਗੱਲ ਆ ਆ ਦੇਖ ਆ ਦਿਖਾਈਆਂ ਇਸ਼ਤਿਆਕ ਨੇ ਹੋਰ ਇਹ ਦੇਖ ਇਹ ਵੀ ਅੱਛੀ ਤਿਆਰ ਹੋਈ ਆ ਇਹ ਦੇਖ ਲਓ ਇਹ ਵਾਵਾ ਭਾਰੀ ਆ ਆਹੋ ਭਾਰੀ ਆ ਤਿੰਨ ਬੰਦੇ ਚੁੱਕੇ ਨੇ ਫੜਾ ਕੇ ਤੈਨੂੰ ਉਹ ਮੈਂ ਦੱਸਣਾ ਵੀ ਮਟੀਰੀਅਲ ਇਹਦਾ ਅੱਛਾ ਅੱਛਾ ਮਟੀਰੀਅਲ ਇਹਦਾ ਅੱਛਾ ਮੈਨੂੰ ਇਹ ਦੱਸੋ ਹਾਰਨ ਵੀ ਫਿੱਟ ਕਰ ਦਿੰਦੇ ਭਾਜੀ ਪਹਿਲਾਂ ਇਹ ਲੈ ਲਓ ਵੀ ਹਾਰਨ ਇਹਦਾ ਵੀ ਮੈਂ ਕਰ ਲਾਂਗਾ ਮੈਨੂੰ ਪਸੰਦ ਆ ਗਈ ਆ ਆਹ ਉਹ ਵਿਖਾਈਆਂ ਜਿਹੜੀ ਪੀਲੇ ਰੰਗ ਦੀ ਪਈ ਆ ਆ ਇਹ ਭਾਜੀ ਆਹ ਦੇਖੋ ਇਹ ਕਰਾਚੀ ਦੀ ਆ ਭਾਜੀ ਜਾ ਉੱਥੇ ਦੇ ਆਓ ਫਿਰ ਜਾ ਕੇ ਓ ਯਾਰ ਆ ਕਲਰ ਉਧਰ ਚੱਲਦਾ ਭਰਾਵਾ ਅੱਛਾ ਅੱਛਾ ਉਹ ਰੰਗ ਉਧਰ ਚੱਲਦਾ ਆ ਅੱਛਾ ਚੱਲੀ ਜਾਣ ਦਾ ਕੋਈ ਰੌਲਾ ਨਹੀਂ ਹੈਗਾ ਤੇ ਇਹਦੇ ਕਿੰਨੇ ਪੈਸੇ ਲੈਣਾ ਅਗਰ ਇਦਾਂ ਹੀ ਤਿਆਰ ਕਰਾਉਣੀ ਹੋ ਜਾਏ ਇਦਾਂ ਹੀ ਹੋ ਜਾਏਗੀ ਭਾਜੀ ਚੱਦਰੇ ਭਾਰੀ ਉਹਦੇ ਨਾਲ ਇਹ ਹੋ ਜਾਏਗੀ ਭਾਜੀ 1700 ਰੁਪਏ ਤੁਹਾਡੇ ਕੋਲ ਲੈ ਲਾਂਗੇ ਯਾਰ ਇਹ ਏਡੀ ਮਹਿੰਗੀ ਕਿਉਂ ਯਾਰ ਉਹਦੇ ਨਾਲ ਵੇਖਦਾ ਸੀ ਉਹ ਚੋਰ ਚ ਤੇ ਇਹਦੇ ਚ ਫਰਕ ਕਿੰਨਾ ਆ ਆ ਵੇਖ ਜ਼ਰਾ ਆ ਚੱਦਰ ਵੇਖ ਤੇ ਆ ਭਾਰੀ ਚੱਦਰ ਆ ਆ ਲੈ ਆ ਫਰਕ ਤੇ ਇਹ ਹੈ ਵੀ ਆ ਚਿੱਟੀ ਆ ਪੀਲੀ ਆ ਇਹ ਕਲਰ ਦਾ ਫਰਕ ਨਹੀਂ ਹੁੰਦਾ ਭਾਜੀ ਅੱਛਾ ਹੁਣ ਹਾਰਨ ਜਿਹੜਾ ਕਿੰਨਾ ਦਾ ਮਿਲੂਗਾ ਫਾਈਨਲ ਆਪਾਂ ਨੂੰ ਇਹ ਪਏਗਾ ਭਾਜੀ 1300 ਰੁਪਏ ਦਾ ਹੈ 1300 ਦਾ ਯਾਰ ਭੋਰਾ ਆਪ ਦੋ ਦਾ ਫਾਇਆ ਕਰੀ ਪੀ ਪੀ ਉਹ ਪੈਸੇ ਘਟਾ ਲਾ ਯਾਰ ਭਾਈ ਦਾ ਲੈ ਲਾ 1300 ਰੁਪਈਆ ਸਾਡ ਤੂੰ 1250 ਦੇ ਦੇ ਜੋੜਾ ਹੀ ਲੈ ਲਾਂਗੇ ਦੱਸ ਜੋੜੇ ਦਾ ਕੀ ਲੈਣਾ 2400 ਰੁਪਈਆ ਦੇ ਦੇ ਯਾਰ ਉਹੀ ਤਾਂ ਗੱਲ ਹੋ ਗਈ 12 ਤੇ 12 24 ਬਣਦੇ ਕੋ ਰਾਤ ਹੋਰ ਕਰ ਲਾ ਅਬ 13 ਦੱਸਿਆ 100 ਤੈਨੂੰ ਘਟਾ ਦਿੱਤਾ ਹੈ ਅੱਛਾ ਹਾਰਨ ਇੱਕ ਹੋਰ ਲੱਭ ਜੂਗਾ ਆਪਣੇ ਕੋ ਕਿ ਦੋ ਹੀ ਪਏ ਆ ਦੋ ਪਏ ਆ ਹੋਰ ਹਾਰਨ ਹਵੇ ਫੜ ਬਸ ਆ 6 ਤੁਹਾਨੂੰ ਦਿਖਾਏ ਇੱਕ ਹੋਰ ਚਾਹੀਦਾ ਭਾਜੀ ਇੱਕ ਹੋਰ ਮਿਲ ਜਾਏਗਾ ਅੱਜਾ ਮਗਾਓ ਫੇ ਕੀ ਨਾ ਤੇਰਾ ਮਨੀਰ ਸ਼ਕੂਰ ਆ ਇਸ਼ਤਿਆਕ ਹਾਰਨ ਪਿਆ ਕੋ ਹੋਰ ਜਾ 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 ਦਾ ਇਸ਼ਤਿਆਕ ਕੋ ਗੱਲ ਸੁਣ ਕੋ ਚੰਗਾ ਹਦਾਇਤ ਵਾਲਾ ਹਾਰਨ ਲੈ ਕੇ ਆਪਣੇ ਉਸਤਾਦ ਵਰਗਾ ਮਾੜਾ ਨਾ ਲੈ ਉਸਤਾਦ ਵਰਗਾ ਵਧੀਆ ਲੈ ਕੇ ਭਾਜੀ ਕਿੰਨਾ ਅਰਸਾ ਹੋ ਗਿਆ ਦੁਕਾਨਦਾਰੀ ਕਰਦੇ ਭਾਜੀ ਸਾਨੂੰ ਤੇ ਇੱਥੇ ਹੋ ਗਏ ਆ 17ਵਾਂ ਸਾਲ 17ਵਾਂ 18ਵਾਂ ਤੇ ਗਾਹਕ ਨੂੰ ਬਿਠਾਈਦਾ ਵੀ ਹੁੰਦਾ ਕਿਤੇ ਕੁਰਸੀ ਤੇ ਭਾਜੀ ਤੁਸੀਂ ਆਪਣੀ ਚੀਜ਼ ਲਵੋ ਚੱਲ ਜਾਓ ਕੁਰਸੀ ਰੱਖਦੇ ਆ ਰਹਿਣ ਦੇ ਹੁਣ ਕੁਰਸੀ ਲੈ ਗਿਆ ਇਹ ਭਾਜੀ ਮੈਨੂੰ ਇਹ ਦੱਸੋ ਇਹ ਪੁਰਾਣਾ ਵਾ ਓਏ ਭਾਜੀ ਕਾਬਲੀ ਆ ਇਹ ਤੇ ਤੁਹਾਡੇ ਆਸ਼ਰ ਆ ਕੇ ਕਿਸੇ ਕਾਬਲ ਨਹੀਂ ਹੋਣਾ ਹੈ ਉਦਾਂ ਹੈ ਕਾਬਲੀ ਆ ਭਾਜੀ ਯਾਰ ਤੂੰ ਹਾਰਨ ਰਹਿਣ ਦੇ ਗੱਡੀ ਜੋ ਮੂੰਹ ਬਾਹਰ ਕੱਢ ਕੇ ਕਹੀ ਜਾ ਪਾ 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 ਇਦਾਂ ਕਹੀ ਜਾ ਨਹੀਂ ਨਹੀਂ ਪੈਸੇ ਨਹੀਂ ਖਰਚਣੇ ਹੈਗੇ ਨਹੀਂ ਨਹੀਂ ਪੈਸੇ ਖਰਚਾਂਗੇ ਪਤਾ ਤੂੰ ਨਹੀਂ ਖਰਚਣੇ ਉਹ ਭਰਾਵਾ ਖਰਚਾਂਗੇ ਉਹਦਾ ਮੂੰਹ ਪੜ ਕੇ ਕਹਿ ਰਹੀ ਸਾਈਡ ਤੇ ਹੋ ਜਾ ਸਾਈਡ ਤੇ ਹੋ ਜਾ ਅੱਛਾ ਚੱਲ ਇੱਕ ਤਿੰਨ ਪਲੇਟਾਂ ਤਿਆਰ ਕਰ ਦੇ ਤਿੰਨ ਪਲੇਟਾਂ ਆਹੋ ਤਿਆਰ ਕਰ ਦੇ ਤਿੰਨ ਪਲੇਟਾਂ ਨੰਬਰ ਦੱਸੋ ਤਿਆਰ ਕਰ ਦਿੰਦੇ ਨਹੀਂ ਨਹੀਂ ਮੈਂ ਕਸਟਰਡ ਦੀਆਂ ਕਹਿ ਰਿਹਾ ਕਸਟਰਡ ਕਿਹੜਾ ਆ ਗਿਆ ਯਾਰ ਇੱਥੇ ਮੈਂ ਨੰਬਰਾਂ ਦਿਖਾਉਣਾ ਫੜੋ ਕਾਪੀ ਤਿਆਗ ਆ ਨੰਬਰ ਲੈ ਕਿਹੜਾ ਕਿਹੜੇ ਤਿਆਰ ਕਰਕੇ ਦੇ ਭਾਈ ਤਿਆਗ ਨੂੰ ਬੁਲਾਈਏ ਨੇ ਤੁਹਾਨੂੰ ਕੱਖ ਨਹੀਂ ਆਉਂਦਾ ਯਾਰ ਮੁੰਡਾ ਰੱਖਿਆ ਆ ਉਹਨੇ ਕੰਮ ਕਰਨਾ ਆ ਤੇ ਮੈਂ ਪੈਸੇ ਦਿੰਦਾ ਉਹਨਾਂ ਨੂੰ ਗੱਲ ਗੱਲ ਕਰੀ ਜਾਣਦੇ ਆ ਭਾ ਰੋਲਾ ਕਾਲੀ ਪਾਉਣਾ ਤੂੰ ਨਹੀਂ ਤੂੰ ਮਿੰਟ ਬਾਅਦ ਸਾਰੀ ਤਫਤੀਸ਼ ਕਰਨਾ ਪਿਆ ਵੀ ਉਹ ਮੁੰਡਾ ਕੰਮ ਕਰਦਾ ਕੋਈ ਕੰਮ ਕਰਵਾ ਤੂੰ ਮੁੰਡਾ ਰੱਖਿਆ ਮੈਂ ਕੁੱਤਾ ਰੱਖਿਆ ਵੀ ਮੈਂ ਵੀ ਆ ਦੇਖ ਆ ਲੇਖ ਇੱਥੇ ਇਹ ਵੀ ਇਸ਼ਤਿਆਕ ਨੇ ਲਿਖਣਾ ਕਿ ਆਪ ਹੀ ਕੱਖ ਆਉਂਦਾ ਇਸ਼ਤਿਆਕ ਲਿਖ ਲੈਂਦਾ ਇਸ਼ਤਿਆਕ ਲਿਖ ਹੋਏ ਰੋਟੀਆਂ ਵਾਲੀ ਧਿਆਨ ਲੱਗਦਾ ਵਾ ਇਸ਼ਤਿਆਕ ਲਿਖ ਪੁੱਤ ਓਏ
ਲਿਆ ਦਿਖਾ ਰੱਖੀ ਆ ਨੰਬਰ ਗੱਡੀ ਆਉਂਦਾ ਵੀ ਆ ਕੁਝ ਲਿਖਣਾ ਆਉਂਦਾ ਇਧਰੋਂ ਆਉਣਾ ਆ ਮੈਂ ਲਿਖਣਾ ਆ ਲਿਖਾ ਲਿਖ ਲਿਖਾ ਲਿਖ ਲਿਖਾ ਲਿਖ ਨੰਬਰ ਤਿੰਨ ਨੰਬਰ ਪਲੇਟਾਂ ਤਿੰਨ ਚਾਹੀਦੀਆਂ ਤਿੰਨ ਲਿਖਾ ਲਿਖ ਤਿੰਨ ਨੰਬਰ ਪਲੇਟਾਂ ਇਦਾਂ ਮੈਂ ਤੈਨੂੰ ਕਿਤੇ ਵੀ ਨਹੀਂ ਲਿਖਣਾ ਅੱਛਾ ਲਿਖ ਵੇ ਇਸ ਤਰ੍ਹਾਂ ਕਰ ਇਹ ਪਹਿਲੀ ਨੰਬਰ ਪਲੇਟ ਤਿਆਰ ਕਰਨੀ ਆ ਆ ਜਿਹੜੀ ਅੰਬੋਸ ਹੋਈ ਤੂੰ ਕਹਿ ਰਿਹਾ ਸੀ ਇਹ ਆ ਇਹਦੇ ਨਾਲ ਦੀ ਤਿਆਰ ਕਰਨੀ ਆ ਆ ਇਹਦੇ ਨਾਲ ਦੀ ਇੱਕ ਕਰਨੀ ਆ ਹਾਂ ਇੱਕ ਇਹ ਕਿ ਤਿਆਰ ਕਰਨੀ ਆ ਉਹਦਾ ਨੰਬਰ ਹੈਲਾ ਐਫ ਡੀ ਕਿਊ ਐਫ ਡੀ ਕਿਊ 11-22 11-22 मैनू दस दो की भाव लाया मैं हुणे दस देना तिना दा भाजी 3600 रुपया दे दी 12-12 हिसाब नाल ला रहे हां जी चल माड़ा जिहा कोई 35 कर ला पूरा चल 35 दे अच्छा 35 ये हो गया ते हारन चाहिए है हारन केड़ा लेना है 6 हारन चाहिए दो लाने ये हारन कर दे भाजी की करने 6 हारन सोडे वाली गड्डी आ हो एक बारी भी जा देना न्याणे दौड़ के आना तेरा सौदा वेख जाना पर तुहाडे शिखर ते पिछे ही आई जांदे पिछे ही जाई जांदे काम करन दे यार मुंडे सारे आना ही है पिछे ही आना उन्होंने सारी दुनिया काम करन दी हटा इन्हां नूं यार भाई तू हारन केड़ा लेना अच्छा 6 हारन आही क्वालिटी सही है जेड़े तू कहना ना काबली है इहदे नाल 6 चाहिए इहदे नाल 6 नहीं मिलने है कि 3 हो गए एक एक ला लिए फिर भाजी एक एक ही बड़ा है अच्छा जी हां ये 5 होण ते एक आ इनके इहदी आवाज एडी अच्छी है आवाज भी अच्छी है छेती खराब भी नहीं हुंदा क्वालिटी भी अच्छी है अच्छा इहदी आवाज ते अच्छी है तुहाडी क्यों बुरी है यही लवा लेने आ फिर यार मैं मते खा क्वाल आ मेरी आवाज अच्छी होनी है नहीं वो तो फिर बड़े लोग सी ना मते खान साहब तुसी छोटे लोग है जिहड़ी गल नहीं मानदे नहीं मैं मान रहा थोड़ी गल मान रहा हां चलो आ ले लो तीन बहुत है तीन ये कर लिए हां ठीक हो गया ते हुन इनदा कोई घाटा वादा कोई इनदा कोई को लेस वेस करो एदा 3500 रुपया दे दियो 3500 रुपया हां कोई थोड़ा जा गुजारा होर कर ला आंदे जांदे रहवांगे तेरे को इत्थों लंघदे वड़दे होर दोस्तां नूं भी दसूंगा ताड़ी दुकान दा यार 3200 रुपया दे दियो 3200 नहीं तीन पूरा नहीं 3200 भा मान ला यार ओ भाजी इन्ने दी ते घर पैंदा है ओ भरावा 200 छड़ दे ओ इश्तियाक तू अखे दिला इश्तियाक ही गायब हो गया कम गया कम गया तो तू भी चल जा की गल दसो फिर 3000 कर ला हुण नंबर नहीं भाजी इन्ने च बारे इकत्ती सौ पूरा ही लगना अच्छा ला ला भाई पूरे ला ला अच्छा गल सुनो तो मिल जाएगी घंटे तक हाँ तुम आज घंटे तक मिल जाएगी अच्छा फिटिंग भी कर दोगे भाई हाँ मुंडा है फिटिंग कर देगा और मजदूरी उन्होंने दे देना फिटिंग तो ले लो पैसे लेने भाजी हम जाके इतने करवाई तो मुंडा कर देता है जो जाके करवाई तो उन्हें मजदूरी लेनी थी अपनी नहीं नहीं यार तुसी देखो ना भी इन्ना ਤੁਹਾਡੇ ਕੋ ਕਾਮਨ ਨੰਬਰ ਪਲੇਟ ਆ ਰਹਾ ਹੈ ਯਾਰ ਦਿਮਾਗ ਨਾ ਖਾ ਭਰਾਵਾ ਤੇਰੀ ਮਿਹਰਬਾਨੀ ਜੀ ਫਿਟਿੰਗ ਕਰ ਦਿਆਂਗੇ ਹੁਣ ਉਹ ਫਿਟਿੰਗ ਹੁਣ ਕਿਦਰੀ ਕਿੱਦਾਂ ਕਰਾਉਣੀ ਆ ਤੇਰੀ ਪੈਂਟ ਫਿਟਿੰਗ ਕਰਾਉਣੀ ਵੀ ਸਿਲਾਈ ਲਾਉਣੀ ਆ ਤੈਨੂੰ ਕਹਿੰਦੇ ਆ ਵੀ ਲੈ ਆ ਮੁੰਡਾ ਕਰ ਦੇਗਾ ਜੇ ਘਰ ਲੈ ਜਾਣਾ ਤਾਂ ਉਹਨੇ ਪੈਸੇ ਦੇ ਦੀ ਬਸ ਠੀਕ ਆ ਮੈਂ ਲੈ ਕੇ ਆਉਣਾ ਮੈਂ ਤੇ ਤੁਸੀਂ ਨੰਬਰ ਪਲੇਟ ਵੀ ਫਿੱਟ ਕਰ ਦੇਣੀ ਆ ਮੈਂ ਘੰਟੇ ਬਾਅਦ ਆ ਰਿਹਾ ਠੀਕ ਆ ਤੇ ਹਾਰਨ ਵੀ ਮੇਰਾ ਵੀਰ ਫਿੱਟ ਕਰ ਦੇਣੇ ਕਿੱਧਰ ਗਿਆ ਉਹਨੂੰ ਕਹ ਲਾ ਇਹਦੇ ਨੰਬਰ ਪਲੇਟਾਂ ਪਾ ਲਾ ਮੇਰਾ ਵੀਰ ਪੈਸੇ ਲਾ ਕੇ ਤੇਰੇ ਘੰਟੇ ਬਾਅਦ ਇਹਨਾਂ ਨੂੰ ਦਿਓ ਤੇ ਪੈਸੇ ਫਿਰ ਮੈਂ ਵਾਪਸੀ ਤੇ ਦੇ ਦਾਂ ਸਾਰੇ ਵਾਪਸੀ ਦੇ ਲਈ ਭਾਜੀ ਪਹਿਲਾਂ ਪੈਸੇ ਦਿਓ ਨਹੀਂ ਕੋ ਥੋੜੇ ਬਹੁਤ ਨਹੀਂ ਭਾਜੀ ਇਦਾਂ ਦੇ ਬਥੇਰੇ ਪਿੰਡ ਵਾਲੇ ਆਉਂਦੇ ਨੰਬਰ ਲਗਾ ਕੇ ਆ ਪਲੇਟਾਂ ਉਹਨਾਂ ਦੀਆਂ ਜਮਾ ਆ ਸਾਰੀਆਂ ਉਪਰ ਆਵਾ ਤੂੰ ਸਾਨੂੰ ਐਵੇਂ ਹੀ ਸਮਝਦਾ ਯਾਰ ਐਵੇਂ ਮੈਂ ਉਹਨਾਂ ਨੂੰ ਵੀ ਮੈਂ ਬੜਾ ਕੁਝ ਸਮਝਦਾ ਸੀ ਪੈਸੇ ਦੇ ਜਾਓ ਆ ਸਾਰੀਆਂ ਪਲੇਟਾਂ ਇਦਾਂ ਹੀ ਤਿਆਰ ਹੋਈਆਂ ਆ ਇਹ ਤਿਆਰ ਹੋਈਆਂ ਕਿਤੇ ਚੱਲੀਆਂ ਨੇ ਗੱਡੀ ਲੈ ਲੈਂਦੇ 25 ਲੱਖ ਰੁਪਏ ਦੀ ਪਲੇਟ ਚੁੱਕਣ ਦੇ ਪੈਸੇ ਨਹੀਂ ਹੁੰਦੇ ਉਪਰ ਆਵਾ ਤੈਨੂੰ ਐਡਵਾਂਸ ਹੀ ਦੇ ਦਿੰਦਾ ਕੀ ਹੋ ਗਿਆ ਇੱਥੇ ਕਿਹੜਾ ਸੀ ਦੌੜ ਚੱਲੇ ਆ ਪੈਸੇ ਤੇਰੇ ਇੰਨੇ ਬਣੇ ਨਹੀਂ ਆ ਦੇਖ ਨਾ ਇੱਥੇ ਬੈਂਕ ਹੈਗੀ ਨਾ ਅੱਗੇ ਕਿਤੇ ਮੈਂ ਏਟੀਐਮ ਮਾਰ ਲਵਾਂ ਹੈ ਏਟੀਐਮ ਮੈਂ ਕਿਹਾ ਹੈਗਾ ਕਿਤੇ ਲੱਗੇ ਏਟੀਐਮ ਮਸ਼ੀਨ ਭਾਜੀ ਤੁਸੀਂ ਕਿਤੇ ਸਰਦਾਰ ਪਿੰਡ 'ਚ ਬੈਠੇ ਹੋ ਫਲਾਈ ਚੱਕ ਬੈਠੇ ਗੱਬੀ ਵਾਲੇ ਬੈਠੇ 100 ਚੱਕ ਬੈਠੇ ਤੁਸੀਂ 31 ਚੱਕ ਬੈਠੇ ਚਲੋ ਤੁਸੀਂ ਇਹ ਕੰਮ ਸ਼ੁਰੂ ਕਰੋ ਨਿਕਲੋ ਬਾਹਰ ਬੈਂਕਾਂ ਹੀ ਬੈਂਕਾਂ ਆ ਇਹ ਕੰਮ ਸ਼ੁਰੂ ਕਰੋ 10 20 30 ਆ ਪਲੇਟਾਂ ਤੋਂ ਵਾਰ ਕੇ ਦੇਣੇ ਆ ਕਿਸੇ ਨੂੰ ਨਹੀਂ ਉਹ ਪਤਾ ਹੁਣ
ਭਾਈ ਜੀ ਚਲੋ ਇੰਨੇ ਕੁ ਰੱਖੋ ਮੈਂ ਤਾਂ ਵੈਸੇ ਹੁਣ ਆਮ ਏਟੀਐਮ ਤੁਹਾਡੇ ਸਾਹਮਣੇ ਤੁਹਾਡੇ ਮੂੰਹ ਵੀ ਤੇਰਾ 24 ਲੱਖ 5 ਲੱਖ ਦੀ ਗੱਡੀ ਆ ਕੋਲ ਤੇ ਕੋਈ 30 ਰੁਪਏ ਅੱਛਾ ਤੇ ਬੈਂਕ ਕਿੱਥੇ ਹੈ ਮੈਨੂੰ ਦੱਸੋ ਮੈਂ ਨਾਲੇ ਏਟੀਐਮ ਮਾਰ ਲਵਾਂ ਤੇ ਨਾਲੇ ਮੈਂ ਲੈ ਆਵਾਂ ਤੁਸੀਂ ਫਿੱਟ ਕਰ ਦਿਓ ਐ ਤੂੰ ਸਿੱਧਾ ਜਾ ਕੇ ਨਾ ਅੱਛਾ ਜੀ ਖੱਬੇ ਹੱਥ ਹੋ ਜਾਣਾ ਹਾਂ ਉਹ ਤੋਂ ਸਿੱਧਾ ਹੋ ਜਾਣਾ ਫਿਰ ਸੱਜੇ ਹੋ ਜਾਣਾ ਅੱਛਾ ਜੀ ਅੱਗੇ ਜਾ ਕੇ ਫਿਰ ਖੱਬੇ ਹੋ ਜਾਣਾ ਤੇ ਸਾਡੀ ਜਾਨ ਛੱਡੋ ਜਾਓ ਤੁਹਾਡੀ ਮਿਹਰਬਾਨੀ ਯਾਰ ਤੈਨੂੰ ਮੈਂ 10 ਮਿੰਟਾਂ 'ਚ ਆਇਆ ਮੈਂ ਤੁਸੀਂ ਉਹਨਾਂ ਦੀ ਕਰ ਤਿਆਰੀ ਲਾਓ ਤੇ ਤਿਆਰੀ ਭਾਜੀ ਹੁਣ ਕੀ ਉਹ ਇੱਟਾਂ ਲਾਉਣੀਆਂ ਉਹਨਾਂ ਨੇ ਤੁਸੀਂ ਕੰਮ ਸ਼ੁਰੂ ਕਰੋ ਮੈਂ ਲੈ ਕੇ ਨਾਲੇ ਫਿਟਿੰਗ ਕਰ ਦਿਓ ਹਾਰਨ ਲਾਇਓ ਅੱਛੇ ਤਰੀਕੇ ਨਾਲ ਮੇਰਾ ਵੀਰ ਚਲੋ ਠੀਕ ਹੈ ਖੁੱਲਿਆ ਪਲੇਟਾਂ ਤਿਆਰ ਕਰਾ ਹਜੇ ਨਾ ਕਰਾਇਓ ਪੈਸੇ ਆ ਲੰਦੇ ਪੈਸੇ ਲੈ ਭਾਜੀ ਇਹ ਤੂੰ ਮੇਰਾ ਸ਼ਨਾਸਤੀ ਕਾਰਡ ਰੱਖ ਲੈ ਮੈਂ ਤੇ ਤੋਂ ਦੌੜਿਆ ਸ਼ਨਾਸਤੀ ਕਾਰਡ ਲੈ ਭਾਜੀ ਯਾਰ ਤੂੰ ਜਿੱਤਵਾਰੀ ਹੈ ਫ੍ਰਿਜ ਦੇਣੀ ਕਿਸ਼ਤਾ ਤੇ ਤੁਸੀਂ ਸਾਡੇ ਕੋਲ ਪੱਖਾ ਲੈਣਾ ਹੈ ਪੈਸੇ ਦੇ ਉਹ ਤਿਆਰ ਕਰਾ ਲਓ ਮੈਂ ਤੈਨੂੰ ਕਿਹਾ ਮੈਂ ਆਇਆ ਬਸ ਹੁਣ ਜਾਣ ਕਰਨੀ ਮੈਂ ਤੇ ਇਹਨੂੰ ਨਾਲ ਲੈ ਜਾ ਬੰਦੂਕ ਹੈ ਚਲ ਫਿਰ ਕੰਮ ਤੇ ਸ਼ੁਰੂ ਕਰੋ ਨਹੀਂ ਲੈ ਕੇ ਆ ਫਿਰ ਕਰਦੇ ਆ ਫਿਟਿੰਗ ਕੌਣ ਕਰਦਾ ਵਾ ਫਿਟਿੰਗ ਹਜੇ ਪਲੇਟ ਬਣੀ ਨਹੀਂ ਫਿਟਿੰਗ ਤੈਨੂੰ ਕਿੱਦਾਂ ਕਰਦੀ ਹੈ ਨਹੀਂ ਅੱਛਾ ਅਗਲੀ ਗੱਲ ਲੇਕਿਨ ਫਿਟਿੰਗ ਤੁਸੀਂ ਆਪਣੇ ਹੱਥ ਨਾਲ ਕਰਨੀ ਇਸ਼ਤਿਹਾਰ ਨੂੰ ਨਹੀਂ ਲਾਉਣਾ ਚਲੋ ਮੈਂ ਕਰਦੇ ਆ ਲੱਗਦਾ ਫੋਨ ਵੀ ਆ ਗਿਆ ਹਾਂਜੀ ਕਿੱਡਾ ਮਹਿੰਗਾ ਰੱਖਿਆ ਆ ਹੋ ਬਸ ਹੋਣੀ ਸਮਝ ਲਓ ਤਿਆਰ ਤੁਸੀਂ ਭਾਈ ਤਿਆਰ ਕਰੋ ਮੈਂ ਓਕੇ ਓਕੇ ਨਹੀਂ ਨਹੀਂ ਫਿਟਿੰਗ ਵੀ ਕਰਕੇ ਦੇਣਗੇ ਫਿਟਿੰਗ ਕਰਕੇ ਨਹੀਂ ਫਿਟਿੰਗ ਨਹੀਂ ਅਸੀਂ ਕਰ ਭਾਜੀ ਆਪਣੀ 1 ਸੈਕਿੰਡ ਹੋਲਡ ਭਾਜੀ ਫਿਟਿੰਗ ਤੁਸੀਂ ਅੱਗੇ ਕਹਾਂ ਮੈਂ ਕਰ ਦੇਵਾਂ ਤੁਹਾਨੂੰ ਕਿਹਾ ਤੇ ਹੈਗਾ ਕਰ ਦੇ ਭਾਜੀ ਫਿਟਿੰਗ ਵੀ ਕਰ ਦੇਣਗੇ ਓਕੇ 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 ਲਓ ਭਾਜੀ ਮੈਂ ਆਇਆ ਜਰਾ ਫਿਟਿੰਗ ਅੱਛੇ ਤਰੀਕੇ ਨਾਲ ਕਰ ਦਿਓ ਮੈਂ ਆਇਆ ਤੁਹਾਡੇ 1 hour later ਓ ਇਸ਼ਤਿਆਕ ਬੰਦਾ ਹਜੇ ਤੱਕ ਨਹੀਂ ਆਇਆ ਹੈਗਾ ਤੇ ਪਲੇਟਾਂ ਲਾਤੀਆਂ ਉਹਨਾਂ ਦੀਆਂ ਜੇ ਬੰਦਾ ਚੰਗਾ ਆ ਆ ਬੰਦੇ ਹੀ ਇੰਨੇ ਆ ਸਵੇਰ ਦੇ ਆ ਪਹਿਲੀ ਬੋਣੀ ਕਰਨੀ ਆ ਗੱਡੀ ਨੂੰ ਕਰਕੇ ਆ ਪਾਜੀ ਤੁਸੀਂ ਗੱਡੀ ਲਿਆਓ ਅੱਗੇ ਪਾਜੀ ਇਹ ਇੱਧਰ ਉਹ ਤੇ ਪੇਚਕਸ ਲੈ ਲਾ ਨਾਲ ਦੂਸਰੇ ਲੈ ਲਾ ਪੇਚਕਸ ਨਹੀਂ ਗੱਡੀ ਟਾਟ ਕਰਨੀ ਉੱਠ ਕੇ ਇਹਦੇ ਚ ਮਤਲਬ ਫਿਰ ਗੱਡੀ ਲਿਆਓ ਨਾ ਅੱਗੇ ਲੈ ਆਓ ਪਾਜੀ ਆ ਦੇਖੋ ਉਹਨਾਂ ਦੇ ਇਹਦੇ ਹਾਰਨ ਲਾਓ ਤੁਸੀਂ ਤੇ ਹਾਰਨ ਲੱਗਦੇ ਉਹਨਾਂ ਦੀ ਕੋਲ ਪਲੇਟਾਂ ਤਿਆਰ ਹੋ ਜਾਣੀਆਂ ਇਹਦੇ ਜਿਹੜਾ ਦੋ ਕਰ ਦਿਓ ਕਿਉਂਕਿ ਇਹਨੇ ਫਿਰਨਾ ਤੁਰਨਾ ਪਾਂ ਪਾਂ ਦੀ ਆਵਾਜ਼ ਆਉਣ ਤੇ ਤਾਂ ਕਿ ਬੱਚੇ ਵੀ ਖੁਸ਼ ਹੋ ਜਾਣ ਆ ਕਰ ਦਿਓ ਅੱਛਾ ਕਰਿਓ ਫਿਟਿੰਗ ਐਸੀ ਕਰਿਓ ਕਿ ਦੌੜਦੀ ਆ ਤਾਂ ਕਿ ਦੌੜਦਿਆਂ ਡਿੱਗੇ ਨਾ ਹਾਰਨ ਕੋਈ ਇਹਦਾ ਫਿਰ ਕਿੱਧਰ ਫਿੱਟ ਕਰ ਦਿਓ ਕਿੱਧਰ ਕਰ ਦਿਓ ਉਹ ਜਿਹੜੀਆਂ 3 ਪਲੇਟਾਂ ਨੰਬਰ ਪਲੇਟਾਂ ਤਿਆਰ ਕਰਵਾਈਆਂ ਹਾਂਜੀ ਭਾਜੀ ਇੱਕ ਇਹਦੀ ਆ ਤੇ ਇੱਕ ਮੈਂ ਕੁੱਤਾ ਰੱਖਿਆ ਉਹਦੀ ਆ ਇੱਕ ਖੋਤਾ ਵਾ ਉਹ ਤਿੰਨਾਂ ਦੀਆਂ ਤਿਆਰ ਕਰਾ ਲਈਆਂ ਮੈਂ ਕਿਹਾ ਲੱਗਦੇ ਹੱਥ ਤਿਆਰ ਕਰਾ ਲਈਏ ਇਹਦੀ ਫਿਰ ਇਹਦੀ ਕੌਣ ਪਲੇਟਾਂ ਤਿਆਰ ਕਰਦਾ ਆ ਤੇਰਾ ਦਿਮਾਗ ਸਹੀ ਆ ਤੂੰ ਸਾਨੂੰ ਪਾਗਲ ਸਮਝਦਾ ਆ ਭਾਜੀ ਪਾਗਲ ਨਹੀਂ ਤੁਸੀਂ ਪੈਸੇ ਲਓ ਇਹਦੇ ਫਿੱਟ ਕਰ ਦਿਓ ਫਿੱਟ ਕੀ ਕਰ ਦਈਏ ਉਹਨੂੰ ਚੀਰਾ ਦਈਏ ਉਹਨੂੰ ਉਹਦੀ ਲੱਤ ਨੂੰ ਚੀਰਾ ਦੇ ਕੇ ਦੇ ਵਿੱਚ ਕਾਬਲੇ ਪਾਈਏ ਭਾਜੀ ਉਹਦੇ ਅੱਗੇ ਚੀਰਾ ਆਇਆ ਭਾਜੀ ਆ ਜਾ ਕੰਮ ਕਰ ਜਾ ਕੇ ਉਹ ਭਾਜੀ ਪਤਾ ਦਿਮਾਗ ਖਰਾਬ ਕਰਨ ਲਿਆ ਤੂੰ ਇੱਥੇ ਕਿਹੜੀ ਬੱਕਰੀ ਹੈ ਜਿਹਨੂੰ 9976 ਨੰਬਰ ਲੱਗਾ ਆ ਉਹ ਭਾਜੀ ਪਤਾ ਕੀ ਚੀਜ਼ ਅਕਸਰ ਨਾ 35 ਲਗਾ ਆ ਮੇਰੀ ਗੱਲ ਤਾਂ ਸੁਣ ਲਓ ਅਕਸਰ ਹੁੰਦਾ ਪਤਾ ਕੀ ਬੱਕਰੀਆਂ ਰਲ ਜਾਂਦੀਆਂ ਵਾ ਤੇ ਪਤਾ ਨਹੀਂ ਲੱਗਦਾ ਪਹਿਲਾਂ ਵੀ ਮੇਰੀ ਇੱਕ ਬੱਕਰੀ ਚੋਰੀ ਹੋਈ ਆ ਉਹ ਕਹੀ ਜਾਵੇ ਮੇਰੀ ਆ ਮੈਂ ਕਹੀ ਜਾਵਾਂ ਮੇਰੀ ਆ ਉਹ ਮੰਨੇ ਕੋਈ ਨਾ ਫਿਰ ਫੈਸਲਾ ਹੋਈ ਇਹਦਾ ਮਕਸਦ ਜਿਹਨਾਂ ਨੇ ਚੋਰੀਆਂ ਹੁੰਦੀਆਂ ਆ ਉਹਦਾ ਪਲੇਟਾਂ ਦੇ ਢੇਰ ਲਾ ਦੇਣ ਜਿੰਨੀ ਚੋਰੀ ਹੁੰਦੀ ਭਾਜੀ ਹੁਣ ਮੈਂ ਇਹਦਾ ਨੰਬਰ ਪਲੇਟ ਇਸ ਲਈ ਲਵਾਤੀ ਮੈਂ ਕਹਿ ਸਕਾਂ ਵੀ 22-11 ਬੱਕਰੀ ਕਿੱਥੇ ਸਹੀ ਆ ਉਦਾਂ ਉਹਦੇ ਕੰਨ ਲਾਲ ਕਰਦੇ ਮਹਿੰਦੀ ਲਾ ਦੇ ਪਛਾਣ ਹੋ ਜਵੇ ਨਹੀਂ ਕੰਨ ਲਾਲ ਮੈਂ ਥੱਪੜ ਮਾਰ ਕੇ ਕਰ ਦਵਾਂ ਹੁਣ ਭਾਜੀ ਮੈਂ ਇਹਦੇ ਨੰਬਰ ਉਹਦੇ ਹੋਏ ਹੁਣੇ ਨਹੀਂ ਹੁਣੇ ਤੇਰੇ ਹੋ ਜਾਣੇ ਆ ਅੱਛਾ ਹੁਣ ਮੈਂ ਪਤਾ ਕੀ ਜਾਂਦਾ ਮੈਂ ਕਹਿੰਦਾ ਇਹਦੇ ਪਿੱਛੇ ਨੰਬਰ ਪਲੇਟ ਲੱਗੀ ਹੋਵੇ 22-11 ਬੱਕਰੀ FDKU 22-11 ਬੱਕਰੀ ਇਹ ਮੇਰੀ ਆ ਕਿਤੇ ਗੁੰਮ ਵੀ ਹੋ ਜਾਏ ਅਗਲੇ ਨੂੰ ਪਤਾ ਹੋ ਗਿਆ ਵੀ ਯਾਰ ਬੱਕਰੀ ਫਲਾਣ ਦੀ ਆ ਤੇ ਤੁਸੀਂ ਫਿੱਟ ਕਰੋ ਪੈਸੇ ਲੈ ਲਓ ਇੱਧਰ ਆਦਰ ਅੰਦਰ ਲਓ ਜੀ ਆ ਜਾ ਅੰਦਰ ਓਏ ਬਾਹਰ ਰੱਖ ਭਾਈ ਵੀਰ ਬਾਹਰ ਰੱਖ ਬਾਹਰ ਕੀ ਰੱਖੇ ਬਾਹਰ ਰੱਖ ਫਿੱਟੇ ਮੂੰਹ ਤੇਰੀ ਗੱਡੀ ਤੇ ਲਾ ਤੁਸੀਂ ਮੈਨਾਂ ਗੱਲ ਕੀਤੀ ਤੁਸੀਂ ਤੇਤੇ ਵੀ ਹਾਂ ਆ ਜਾ ਅੰਦਰ ਲੈ ਆ ਜਾ ਏਡਾ ਕਿਤੇ ਸਾਡਾ ਬਾਹਰ ਖੜੇ ਲੂ ਨਹੀਂ ਭਾਈ ਇਹਦੇ ਫਿੱਟ ਕਰੋ ਪਹਿਲੇ ਉਹ ਫਿੱਟ ਮੈਂ ਕਹਿੰਦਾ ਤੇਰੇ ਨਾਲ ਫਿੱਟ ਕਰ ਦਵਾਂ ਮੈਂ ਇਹਦੇ ਹਾਰਨ ਲਾ ਦੇ ਉਹਨਾਂ ਚ ਕਰੇ ਹਾਰਨ ਕਿਹੜੀ ਹੈ ਮੈਂ ਕਹਿੰਦਾ ਇਹ ਉਹ ਇਸ਼ਤਿਹਾਰ ਕੁਰੇ ਆ ਉਹ ਪਲੇਟਾਂ ਤਿਆਰ ਹੋ ਗਈਆਂ ਪਲੇਟਾਂ ਤਿਆਰ ਉਹਨਾਂ ਦੀ ਕੀ ਗੱਲ ਆ ਪਲੇਟਾਂ ਨੂੰ ਕੀ ਕਰਨ ਨੂੰ ਆਉਣਾ ਆ ਚੱਲ ਵੀ ਉਹਨੂੰ ਬੋਸਕੀ ਦਾ ਸੂਟ ਪਾਉਣਾ ਪਲੇਟਾਂ ਨੂੰ ਅੱਛਾ ਫਿੱਟ ਕਰਦੇ ਮੈਂ ਫੇਰ ਜਾਣਾ ਵੀ ਆ ਕਿੱਥੇ ਮੈਂ ਕਹਿੰਦਾ ਤੂੰ ਤੇਰੇ ਮੈਂ ਆਪ ਨਾਲ ਫਿੱਟ ਕਰ ਦਵਾਂ ਕਿੱਡਾ ਤੂੰ ਘਟਿਆ ਕਿਸਮ ਦਾ ਬੰਦਾ ਆ ਮੈਂ ਕਿਹਾ ਗੱਡੀ ਲੈ ਕੇ ਆਉਂਦਾ ਬੱਕਰੀ ਲੈ ਆਇਆ ਤੇ ਯਾਰ ਵੀ ਲਾਨਤ ਤੇਰੀ ਗੁਰਬਤ ਤੇ ਓਏ ਜ਼ਰੂਰੀ ਆ ਜਦੋਂ ਤੁਸੀਂ ਇਹਨਾਂ ਨੂੰ ਗੱਡੀ ਕਹਿੰਦੇ ਆ ਆ ਨੰਬਰ ਪਲੇਟਾਂ ਨਾਲ ਕੱਲ ਤੂੰ ਸਾਰੇ ਸਿਆਣੇ ਇੱਥੇ ਬਿਠਾਏ ਹੋਣ ਇਹ ਤਾਂ ਬੇਜ਼ਬਾਨ ਭਾਰ ਵੀ ਨਹੀਂ ਤੁਹਾਡਾ ਚੁੱਕ ਸਕਦੀ ਉਹ ਭਰਾਵਾ ਮੇਰੀ ਇਹ ਗੱਲ ਦੱਸ ਵੀ ਇਹਦਾ ਕਿਹੜਾ ਕੋਈ ਏਸੀ ਨੰਬਰ ਹੁੰਦਾ ਵੀ ਕਿਤੇ ਗੁੰਮ ਹੋ ਜੇ ਬੰਦਾ ਪੜ ਕੇ ਲੈ ਲਵੇ ਐ ਹੁਣ ਨੰਬਰ ਪਲੇਟ ਮਲਾਇਆ ਤੇਰੇ ਕਿਹੜੇ ਪਿਓ ਵਾਲਾ ਸਰਜੰਟ ਰੋਕਦਾ ਇਹਨੂੰ ਕਿਹਨੇ ਰੋਕਣਾ ਆ
ਇਹਨੂੰ ਇੱਥੇ ਲੈ ਕੇ ਜਿੱਧਰ ਮਰਜ਼ੀ ਲੈ ਮੈਂ ਵੇਖਦਾ ਇਹਨੂੰ ਰੋਕਦਾ ਕੌਣ। ਓਏ ਨਾਲੇ ਤੇਰਾ ਇਲਾਕੇ 'ਚ ਨਾ ਹੋਵੇ ਜਾਂ ਜਦੋਂ ਨੰਬਰ ਪਲੇਟ ਪੜਨਗੇ ਐਫ ਡੀ ਕਿਊ ਨਾਜ਼ਮ ਆ ਵੀ ਇਹਦਾ ਇਹ ਨਾ ਹੋ ਜਾਣਾ ਇਹਦਾ। ਨਹੀਂ ਨਾ ਤੇਰਾ ਪਤਾ ਕਿਉਂ ਹੋਣਾ ਐਫ ਡੀ ਕਿਊ 2211 ਬੱਕਰੀ ਉਹ ਚੱਪ ਕੀ ਚੂਬ ਕੋ ਚੱਲ ਬਾਹਰ ਚੱਲ ਚੱਲ ਬਾਹਰ। ਓਏ ਬੇਜ਼ਬਾਨ ਦੇ ਨੰਬਰ ਨਹੀਂ ਲਾਉਣਾ ਹੁਣ ਤੂੰ। ਬੇਜ਼ਬਾਨ ਦਾ ਨੰਬਰ ਮੈਂ ਕਹਿੰਦਾ ਮੈਂ ਤੈਨੂੰ ਵੀ ਬੇਜ਼ਬਾਨ ਕਰ ਦਿੰਦਾ। ਚੱਲ ਹਾਰਨ ਤੇ ਫਿੱਟ ਕਰ ਉਹਨਾਂ ਚ ਹਾਰਨ ਕਰਦੇ ਕੀ ਗੱਲ ਰਸ਼ ਪਿਆ ਕੰਪਨੀ ਬਾਗ ਫਿਰਦਾ ਤੂੰ। ਚੱਲ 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 ਦੇਰ ਨਾ ਲਾ ਮੈਂ ਜਾਣਾ ਇਹਨੂੰ। ਉਹ ਦੇਰ ਮੈਂ ਇਹਨੂੰ ਛੁਰੀ ਫੇਰ ਲੈਣੀ ਮੈਂ ਤੈਨੂੰ ਦੱਸ ਦਵਾਂ। ਭਾਈ ਛੇਤੀ ਨੰਬਰ ਪਲੇਟ ਲਾ ਦਿਓ ਪਲੀਜ਼। ਇਹਦੇ ਨੰਬਰ ਪਲੇਟ ਲਾਈਏ ਤੇ ਮੰਗਣਾ ਬੰਦ ਹੋ ਜਾਣੀ ਹੈ ਭਾਈ। ਉਹ ਤੁਸੀਂ ਉਹਦੀ ਟੈਨਸ਼ਨ ਨਾ ਰੁਪਈਆ 200 ਵੱਧ ਲਾ ਲਓ ਮੇਰੇ ਕੋਲ ਤੁਹਾਡੀ ਮਿਹਰਬਾਨੀ ਕੰਮ ਕਰ ਦਿਓ ਉਹਦੇ। ਉਹ 200 ਕਾਹਦਾ ਵੱਧ ਲੈ ਲਈਏ। ਉਹ ਗੱਡੀ ਨੂੰ ਲੱਗਦੀ ਆ ਜਾਂ ਵੈਗਨਾਂ ਨੂੰ ਲੱਗਦੀ ਆ ਰਕਸ਼ਿਆਂ ਨੂੰ ਲੱਗਦੀ ਆ ਮੋਟਰਸਾਈਕਲਾਂ ਨੂੰ ਇਹਨੂੰ ਕੌਣ ਲਾਉਂਦਾ। ਉਹ ਤੁਸੀਂ ਤਾਂ ਫੇਟੀ ਕਰਨੀ ਹੈ ਦੁਕਾਨਦਾਰੀ ਹੈ ਤੇਰੀ ਗਾਹਕ ਨੇ ਇਦਾਂ ਕਰੀ ਦਾ। ਕਿੰਨੀਆਂ ਕਿ 15 ਬੱਕਰੀਆਂ ਨੇ ਮੈਂ ਲਾ ਕੇ ਹਟਿਆ ਵੇਖਿਆ ਕੋਈ ਤਿੰਨ ਬੱਕਰੀਆਂ ਦੇ ਲਵਾ ਕੇ ਕੋਈ ਬੱਕਰੇ ਲੈ ਕੇ ਆਇਆ। ਤੇਰੀ ਦੁਕਾਨ ਦੀ ਮਸ਼ਹੂਰੀ ਹੋਣੀ ਹੈ ਚੰਗੀ ਮਸ਼ਹੂਰੀ ਹੋਣੀ ਹੈ ਕਿ ਬੱਕਰੀ ਨੂੰ ਨੰਬਰ ਪਲੇਟਾਂ ਲਾ ਰਿਹਾ ਬੱਕਰੀ ਨੂੰ ਲੜ ਛਿੱਤਰ ਖਾਣ ਵਾਲੀਆਂ ਗੱਲਾਂ ਕਰ ਲਿਆ ਤੂੰ। ਤੇਰਾ ਕੰਮ ਵਾਜਣ ਨਾਲ ਨੰਬਰ ਪਲੇਟਾਂ ਦੇ ਪੱਠੇ ਰੱਖ ਤੂੜੀ ਰੱਖ ਮੋਟਾ ਦਾਣਾ ਰੱਖ ਵੀ ਜਿਹੜੀ ਬੱਕਰੀ ਨੰਬਰ ਪਲੇਟ ਲਾਉਣੀ ਨਾਲ ਨੂੰ ਦਾਣਾ 2 ਕਿਲੋ ਦੇਤਾ ਉਹ ਚੋਂ ਵੀ ਤੈਨੂੰ 30 ਬਾਜਿਆ ਕਰਨੇ ਤੇਰੀ ਤਾਂ ਮੌਜ ਲੱਗ ਜਾਣੀ। ਇੱਥੇ ਤੂੜੀ ਰੱਖ ਉਹਦਾ ਤੈਨੂੰ ਫਾਇਦਾ ਫਾਇਦਾ ਖਾਲਾ ਰੱਖ ਚੋਕਰ ਰੱਖ। ਆ ਦੁਕਾਨ ਮੇਰੀ ਪਿਛਲੀ ਗਲੀ ਨੂੰ ਲੱਗਦੀ ਆ ਵੀ ਇੰਨਾ ਕੁਝ ਮੈਂ ਇੱਥੇ ਰੱਖ ਲਵਾਂ। ਤਾਂ ਇਸ਼ਤਿਹਾਰ ਕਾ ਨਹੀਂ ਰੱਖਿਆ ਵਾ ਇਹਨੂੰ ਕਹਿ ਉਹ ਇਸ਼ਤਿਹਾਰ ਬੱਕਰਾ ਆ ਵੀ ਬਜਿਆ ਇਹਨੂੰ ਖਵਾ ਦੇਣਾ ਸੀ ਉਹ ਕੰਮ ਕਰਦਾ ਆ ਤੇ ਤੇਰਾ ਕੰਮ ਵੱਧ ਜਾਣਾ ਮੈਂ ਨਾਲੇ ਇਹਨਾਂ ਦਾ ਖਰਚਾ ਨਿਕਲਿਆ ਕਰੂ ਵੱਧ ਜਾਣਾ ਤੂੰ ਮੇਰੇ ਕੰਮ 'ਚ ਪਾਣੀ ਪਾ ਜਿਵੇਂ ਕਹੋ ਲਓ ਜੀ ਉਹ ਤੱਕ ਵੱਧ ਗਿਆ ਪਾਣੀ ਉਹ ਪਾਣੀ ਨਹੀਂ ਕਰ ਮੈਂ ਰੱਖੇ ਦੰਦੀਆਂ ਛਾਵਾਂ ਵੀ ਵੱਡੇ ਮੂਏ ਹੁਣ ਲਾਉਣਾ ਬੱਕਰੀ ਨੂੰ ਹਾਰਨ ਨੰਬਰ ਪਲੇਟ ਕਿ ਨਹੀਂ ਮੈਂ ਕਹਿੰਦਾ ਯਾ ਤੂੰ ਨਾਲ ਲਵਾ ਲੈ ਜਾਂ ਚਲ ਜਾ ਮੈਂ ਚਲ ਜਾਵਾਂ ਚਲ ਜਾਵਾਂ ਫੇ ਮੈਂ ਉਹ ਜਾ ਚਲ 10 ਮਿੰਟ ਬਾਹਰ ਲਾਈ ਉਹਨਾਂ ਜੇਕਰ ਫਿੱਟ ਕਰ ਦੇ ਉਹ ਕੀ ਗੱਲ ਆ ਆ ਫੜ ਯਾ ਕਿ ਤੂੰ ਮੈਂ ਛੁਰੀ ਫੇਰ ਲੈਣੀ ਆ ਤੇ ਆ ਦੇਗਾ ਵਾਲਾ ਨਾਲ ਆ ਮੇਰੇ ਛੁਰੀ ਕਿਉਂ ਫੇਰ ਲੈਣੀ ਹਕੀਕਾ ਕਰਨਾ ਤੂੰ ਆਪਣਾ ਚੋਰੀ ਫੇਰ ਲੈ ਆ ਮੈਂ ਤੇਰੇ ਸੰਗ ਨਾ ਬੰਧਣੀ ਇਹਨੂੰ ਨੰਬਰ ਪਲੇਟ ਲਾਇਆ ਨੂੰ ਨੰਬਰ ਪਲੇਟ ਤੇਰੇ ਗੱਲ 'ਚ ਪਾ ਦੇਣੇ ਨੰਬਰ ਪਲੇਟ ਕੱਲ ਤੂੰ ਵੀ ਲਗਵਾ ਦੇ ਮੈਂ ਇੱਥੇ ਪੁਲਿਸ ਨੂੰ ਦੱਸ ਦੇਣਾ ਵੀ ਇਹਨੇ ਮੇਰੇ ਨਾਲ ਗਲਤ ਬਿਆਨੀ ਕੀਤੀ ਹੈ ਪੁਲਿਸ ਨੂੰ ਕੀ ਲਿਖਾਉਂਗਾ ਇਹਦਾ ਨਾਂ ਕੀ ਆ ਲੇਡੀਜ਼ ਆ ਹੈ ਮੈਂ ਕਹੂੰਗਾ ਵੀ ਨਹੀਂ ਨਾਂ ਵੀ ਦੱਸ ਇਹਦੇ ਨਾਲ ਹਰਿਆਣਾ ਤੁਸੀਂ ਇਕੱਠੇ ਪੈਦਾ ਹੋਏ ਉਹ ਇਕੱਠੇ ਨਹੀਂ ਉਹ ਭਾ ਜਿਹੜੇ ਤੈਨੂੰ ਕੰਮ ਕਹਿੰਦਾ ਉਲਟੀਆਂ ਸਿੱਧੀਆਂ ਗੱਲਾਂ ਨਾ ਕਰ ਤੂੰ ਜ਼ਬਾਨ ਕੀਤੀ ਹੈ ਤੇ ਨੰਬਰ ਪਲੇਟ ਲਾ ਮੇਰਾ ਕੇਸ ਲੜ ਲਿਆ ਅਦਾਲਤ ਦੇ ਵਿੱਚ ਤੂੰ ਨਹੀਂ ਬਾਜ ਆਉਣਾ ਫੇ ਤੇਰੇ ਮੂੰਹ ਵੱਲ ਵੇਖੀ ਜਾਣ ਡਿਆ ਆ ਤੇ ਬੱਕਰੀ ਦੇ ਮੂੰਹ ਵੱਲ ਵੇਖ ਚੱਲ ਨਿਕਲ ਦਫਾ ਹੋ ਜਾ ਇੱਥੋਂ ਚੱਲ ਦਫਾ ਜਾ ਤੇਰੇ ਮੈਂ ਮੂੰਹ ਵੱਲ ਵੇਖੀ ਜਾਂਦਾ ਆ ਤੇ ਬੱਕਰੀ ਵੱਲ ਵੇਖ ਤੈਨੂੰ ਬਦਦਵਾ ਦੇਣੀ ਹੈ ਇਹਨੇ ਤੇਰਾ ਹਾਥੀ ਬਣ ਜਾਣਾ ਜੇ ਨਾ ਨੰਬਰ ਪਲੇਟ ਲਾਈ ਹਾਥੀ ਬਣ ਲੱਖ ਲਾਣਾ ਤੇਰੀ ਕਨਵੈਂਸ ਤੇ ਉਹ ਬੇੜੇ ਨੂੰ ਤੇਰੀ ਕਨਵੈਂਸ ਤੇ ਤੇਰੀ ਗੱਡੀ ਤੇ ਅੱਲਾ ਨੂੰ ਬਿਠਾ ਕੇ ਅੰਮੀ ਨੂੰ ਸੈਰ ਨਹੀਂ ਕਰਵਾ ਸਕਦਾ ਤੂੰ ਅੱਲਾ ਕਰੇ ਤੇਰੇ ਸੁੰਡ 'ਚ ਪਾਣੀ ਪੈ ਜਾ ਤੇਰੇ ਕੰਨਾਂ ਥਾਣੀ ਨਿਕਲੇ ਬਾਹਰੋਂ ਇਹ ਜਾਨਵਰ ਦੀ ਬਦਦਵਾ ਮਿਲਣੀ ਤੈਨੂੰ ਐਡਾ ਤੂੰ ਮਰੰਡਾ ਇਸ਼ਾ ਗੱਲਾਂ ਕਰਨੀ ਹੈ ਦੇ ਤਾਂ ਸੀ ਬੱਕਰੀ ਲੈ ਆਇਆ ਯਾਰ ਇਹ ਕੈਸਾ ਬੰਦਾ ਨਿਕਲਿਆ ਮੈਂ ਕਹਿੰਦਾ ਸੀ ਯਾਰ ਮੈਂ ਤੁਹਾਨੂੰ ਪੈਸੇ ਲਵਾਂਗਾ ਚਲੋ ਸਵੇਰੇ ਫਿਰ ਜੀ ਦੀ ਕਿਸ਼ਤ ਦੇ ਦਿਆਂਗਾ ਜੇ ਬੱਕਰੀ ਨੂੰ ਨਹੀਂ ਤਾਂ ਫਿਰ ਕੁੱਤਾ ਲੈ ਆਵਾਂ ਕੁੱਤਾ ਹੀ ਲਿਆਉਣਾ ਆ ਆਹ ਨੰਬਰ ਲਾ ਨੰਬਰ ਲਾ ਇਹਨੂੰ